ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੱਧੂ। ਅਸੀਂ ਤੁਹਾਡੇ ਅੱਗੇ ਪ੍ਰੋਗਰਾਮ ਲੈ ਕੇ ਆਏ ਹਾਂ ਕਨੈਕਟ ਵਿਦ ਯੋਰ ਚਾਈਲਡ, ਔਰ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਆਏ ਨੇ ਬਲਜੀਤ ਬਾਬਾ ਜੀ, ਜਿਹੜੇ ਕਿ ਇੱਥੇ ਮੌਜੂਦ ਨੇ। ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਸਤਿ ਸ਼੍ਰੀ ਅਕਾਲ ਬਲਜੀਤ ਜੀ। ਸਤਿ ਸ਼੍ਰੀ ਅਕਾਲ ਸਰਬਜੀਤ। ਸਤਿ ਸ਼੍ਰੀ ਅਕਾਲ। ਤੇ ਬਲਜੀਤ ਜੀ, ਅੱਜ ਤੁਸੀਂ ਕਿਹੜਾ ਟੌਪਿਕ ਲੈ ਕੇ ਆਏ ਆ ਇਸ ਪ੍ਰੋਗਰਾਮ ਤੇ? ਆਪਣਾ ਜਿਹੜਾ ਇਹ ਅੰਬਰੇਲਾ ਪ੍ਰੋਗਰਾਮ ਆ ਕਨੈਕਟ ਵਿਦ ਯੋਰ ਚਾਈਲਡ। ਹਾਂਜੀ ਹਾਂਜੀ, ਥੈਂਕ ਯੂ ਸਰਬਜੀਤ ਜੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਆਡੀਅנס ਦਾ ਥੈਂਕਸ ਕਰਨਾ ਚਾਹੁੰਦੀ ਹਾਂ, ਬਿਕੋਜ਼ ਸਾਨੂੰ ਕਾਫੀ ਈਮੇਲਸ ਆ ਰਹੀਆਂ ਨੇ, ਕਾਫੀ ਕੁਐਸਚਨਸ ਆ ਰਹੇ ਨੇ, ਅਤੇ ਜਿਹੜਾ ਅੱਜ ਦਾ ਜਿਹੜਾ ਟੌਪਿਕ ਹੈ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਉਸੇ ਦੇ ਹੀ ਅਰਾਊਂਡ ਹੋਵੇ। ਹਾਂਜੀ। ਤੇ ਕਿਉਂਕਿ ਕਈ ਪੇਰੈਂਟਸ ਦੇ ਆਰ ਆਸਕਿੰਗ ਵਾਈ ਆਰ ਚਿਲਡਰਨ ਦੇ ਡੋਂਟ ਲਿਸਨ, ਵਾਈ ਮਾਈ ਚਾਈਲਡ ਇਜ਼ ਸੇਇੰਗ ਨੋ, ਵਾਈ ਚਾਈਲਡ ਇਜ਼ ਡਿਸਰਿਸਪੈਕਟਿੰਗ ਮੀ ਐਂਡ ਟਾਕਿੰਗ ਬੈਕ। ਹਾਂਜੀ। ਤੇ ਜਿਵੇਂ ਅੱਜ ਤੁਸੀਂ ਵੀ ਡਿਸਕਸ ਕਰ ਰਹੇ ਸੀਗੇ ਕਿ ਬੱਚੇ ਜ਼ਿਆਦਾਤਰ ਅੱਜ ਕੱਲ੍ਹ ਬਹੁਤ ਕੁਇਕਲੀ ਨੋ ਕਰ ਦਿੰਦੇ। ਬਿਲਕੁਲ ਬਿਲਕੁਲ, ਹਾਂਜੀ। ਸਾਨੂੰ ਬਹੁਤ ਕਾਫੀ ਫੀਡਬੈਕ ਆਇਆ ਆ, ਕਾਫੀ ਮੈਨੂੰ ਵੀ ਟੈਕਸ ਆਏ ਆ, ਈਮੇਲਸ ਆਏ ਆ। ਕਹਿੰਦੇ ਉਹਨਾਂ ਨੇ ਸਾਡਾ ਪ੍ਰੋਗਰਾਮ ਦੇਖਿਆ ਤਾਂ ਉਹ ਕਹਿੰਦੇ ਅਸੀਂ ਕਾਫੀ ਐਕਸਾਈਟਡ ਹਾਂ ਕਿ ਅਗਲਾ ਪ੍ਰੋਗਰਾਮ ਕੀ ਹੋਊਗਾ ਅਤੇ ਅੱਗੇ ਤੁਸੀਂ ਕੀ ਦੱਸ ਰਹੇ ਆ। ਤਾਂ ਮੈਂ ਤਾਂ ਉਹਨਾਂ ਨੂੰ ਇਹੀ ਦੱਸਦੀ ਸੀ ਵੀ ਦੇਖੋ, ਸਾਡੇ ਕੋਲ ਹੁਣ ਆਏ ਨੇ ਡਾਕਟਰ, ਸਮਝ ਲਓ ਇਹ ਬੱਚਿਆਂ ਦੀ ਪ੍ਰੋਬਲਮਸ ਦੇ ਡਾਕਟਰ ਨੇ, ਬਲਜੀਤ ਬਾਬਾ ਜੀ। ਅਤੇ ਇਹ ਹੁਣ ਜ਼ਰੂਰ ਅੱਜ ਫਿਰ ਸਾਨੂੰ ਬਹੁਤ ਵੈਲਿਊਬਲ ਇਨਫੋਰਮੇਸ਼ਨ ਦਊਗੇ। ਅਤੇ ਅੱਜ ਦਾ ਸਾਡਾ ਟੌਪਿਕ ਕੁਐਸਚਨ ਤੁਹਾਡੇ ਲਈ ਇਹ ਆ ਬਲਜੀਤ ਜੀ, ਤਾਂ ਜਿੱਦਾਂ ਮੈਨੂੰ ਫੀਡਬੈਕ ਆਇਆ ਸੀ ਵੀ ਤੁਹਾਨੂੰ ਇਹ ਕੁਐਸਚਨ ਪੁੱਛਿਓ ਕਿ ਹਾਊ ਟੂ ਪੈਰੈਂਟ ਅ ਸਟਰੋਂਗ ਵਿਲਡ ਚਾਈਲਡ। ਜੀ ਜੀ। ਸਟਰੋਂਗ ਵਿਲਡ ਚਾਈਲਡ ਨੂੰ ਤੁਸੀਂ ਪੈਰੈਂਟ ਕਿੱਦਾਂ ਕਰਨਾ, ਅਤੇ ਹੂ ਇਜ਼ ਮਿਸਬਿਹੇਵਿੰਗ ਔਰ ਡਿਸਰਿਸਪੈਕਟਿੰਗ। ਜੀ ਜੀ ਜੀ, ਇਹਦੇ ਪਿੱਛੇ ਸਰਬਜੀਤ ਜੀ ਇਹ ਬਹੁਤ ਹੀ valuable question ਹੈਗਾ, because most of the parents, they are facing it one or other time. ਹਾਂਜੀ। So I always look at behavior ਜਿਹੜਾ ਹੁੰਦਾ ਉਹ ਤਾਂ it is only a tip of the iceberg. ਹਾਂਜੀ। ਤੇ ਉਹ ਤਾਂ ਸਿਰਫ ਤੁਹਾਨੂੰ ਜਿਹੜਾ at that moment child reacted in particular way, said something, or even sibling ਨੂੰ hit ਕਰਤਾ, for example, that's the only behavior you're saying, and obviously you're reacting because you saw that behavior which is unacceptable in your house or in surroundings. But there is load beneath it. ਉਹ the tip of the iceberg ਤਾਂ ਸਿਰਫ ਦਿਸ ਰਿਹਾ ਆਪਾਂ ਨੂੰ ਸਰਫੇਸ ਤੇ, ਪਰ ਉਹਦੇ ਥੱਲੇ ਬਹੁਤ ਕੁਝ ਹੁੰਦਾ ਹੈ। ਉਹ ਮਨ ਵਿੱਚ ਕੀ ਚੱਲ ਰਿਹਾ। ਹਾਂਜੀ, ਉਹ ਹੋ ਸਕਦਾ ਹੈ ਬੱਚਾ ਸਕੂਲ ਤੋਂ ਬਹੁਤ ਟਾਇਰਡ ਹੋਏ, ਫੋਰ ਐਗਜ਼ਾਮਪਲ। ਤੁਸੀਂ ਆਪਣਾ ਹੀ ਐਗਜ਼ਾਮਪਲ ਲੈ ਕੇ ਦੇਖੋ ਆਪਾਂ we do our work, and if we have some disagreement with our colleague or boss said something, and something happened at workplace, and when we come back, ਤੇ no matter resolve ਤਾਂ ਹੋਇਆ ਨਹੀਂ ਅੰਦਰ, ਫਿਰ ਵੀ we put a different face, brave face ਘਰ ਦੇ ਅੰਦਰ ਐਂਟਰ ਕਰਦੇ ਹਾਂ, ਤੇ ਘਰ ਦੇ ਅੰਦਰ ਬੱਚੇ ਮੇਬੀ ਸਿਬਲਿੰਗਸ ਨੇ, ਉਹ ਆਰਗਿਊ ਕਰ ਰਹੇ ਨੇ, ਤੇ ਤੁਸੀਂ ਇੱਕਦਮ ਰਿਐਕਟ ਕਰਦੇ ਹੋ, ਰਾਈਟ। ਐਂਡ of course ਜਿਹੜੀ ਬੱਚਿਆਂ ਦੀ ਦੁਨੀਆ ਹੈ ਉਹ ਵੀ ਸੋਚਦੇ ਨੇ ਕਿ ਅਸੀਂ ਤਾਂ ਇੰਨਾ ਕੁਛ ਕੀਤਾ ਨਹੀਂ, ਵਾਈ ਡੈਡ ਗॉट ਸੋ ਮੈਡ ਔਰ ਮਮ ਗੈਟ ਸੋ ਮੈਡ। ਤੇ ਰੀਜ਼ਨ ਕੀ ਹੈ? ਉਹ ਟਿਪ ਆਫ ਦਾ ਆਈਸਬਰਗ, ਕਿਉਂਕਿ ਦਿਸ ਤਾਂ ਸਿਰਫ ਬੱਚਿਆਂ ਨੂੰ ਰਹਿ ਕਿ ਤੁਸੀਂ ਡਾਂਟਤਾ, ਪਰ ਅੰਡਰਨੀਥ ਤੁਸੀਂ ਕਿੰਨੇ ਪਰੇਸ਼ਾਨ ਸੀਗੇ। ਬਿਲਕੁਲ, because all the things were reeling in your head of your work. Same way ਬੱਚਿਆਂ ਦੀ ਦੁਨੀਆ ਜਿਹੜੀਆਂ, it's very difficult to enter in their small world, but in their small world there some big things are happening. My friend didn't talk to me in school, for example, or my teacher said something to me, or some other classmates said a nasty comment. Those little things, maybe for us it's little thing, but for a child it's such a massive thing, and he's brewing that inside. Yeah, ਤੇ ਘਰ ਆ ਕੇ ਜੇ ਬੱਚਾ ਥੋੜੀ ਸ਼ਰਾਰਤ ਗੁੱਸਾ ਕਰਦਾ ਹੈ ਜਾਂ ਤੁਹਾਡੇ ਫੂਡ ਨੂੰ ਰਿਫਿਊਜ਼ ਕਰਦਾ ਹੈ, ਫੋਰ ਐਗਜ਼ਾਮਪਲ ਯੂ ਮੇਡ ਨਾਈਸ ਸਪੈਗੇਟੀ ਔਰ ਨਾਈਸ ਡਿਨਰ ਫॉर योर ਚਾਈਲਡ, and child says ਕਿ no, I don't want, and you feel like no, I've made cooked this dinner, you have to have this, that's it. ਤੇ ਬੱਚਾ ਟੈਂਟਰਮ ਥਰੋ ਕਰਨ ਲੱਗ ਜਾਂਦਾ ਹੈ। So that's only the top bit ਜਿਹੜਾ ਤੁਹਾਨੂੰ ਦਿਸ ਰਿਹਾ। ਤੇ ਜੇ ਤੁਸੀਂ as a parent, if you are in a space of little calm mind, as I said in our previous episodes, ਕਿ ਬੱਚੇ ਨਾਲ ਜੇ ਤੁਸੀਂ ਕਨੈਕਟ ਕਰਨਾ ਹੈ ਤਾਂ ਤੁਸੀਂ ਪੀਸਫੁਲ ਹੋਣੇ ਚਾਹੀਦੇ, ਤੁਸੀਂ calm ਹੋਣੇ ਚਾਹੀਦੇ, then you can resolve the problem, then you can see underneath ਕੀ ਹੈ। ਹਾਂਜੀ, ਉਹਨੇ ਸਿਬਲਿੰਗ ਨੂੰ ਹਿੱਟ ਕੀਤਾ, ਅੰਡਰਨੀਥ ਕੀ ਚੱਲ ਰਿਹਾ ਬੱਚਾ, ਕਿ ਬਹੁਤ ਜੈਲਸ ਹੈ ਆਪਣੇ ਬ੍ਰਦਰ ਸਿਸਟਰ ਤੋਂ,
ਜਾਂ ਫਿਰ ਤੁਹਾਨੂੰ ਟਾਕ ਬੈਕ ਕਰ ਰਿਹਾ ਜਾਂ ਕੀ ਉਹ ਤੁਹਾਡੀ ਅਟੈਂਸ਼ਨ ਗ੍ਰੈਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਆਰ ਯੂ ਔਨ ਫੋਨ, ਲਾਈਕ ਫॉर एग्जांपल ਹੀ ਇਜ਼ ਟਾਕਿੰਗ ਟੂ ਯੂ ਐਂਡ ਯੂ ਆਰ ਟ੍ਰਾਈਂਗ ਟੂ ਚੈੱਕ ਯੂਰ ਈਮੇਲਸ ਔਰ ਮੈਸੇजेस। so that's the huge thing if you see what is underneath। ਓਕੇ, ਤੁਸੀਂ ਜਿੱਦਾਂ ਹੁਣ ਬਹੁਤ ਚੰਗੀ ਤਰ੍ਹਾਂ ਸਮਝਾਇਆ ਵੀ ਅਸੀਂ ਆਪਣੇ ਸਰੋਤਿਆਂ ਨੂੰ ਵੀ ਕਹਿੰਦੇ ਆ ਵੀ ਜਦੋਂ ਆਪਾਂ ਥਿੰਕ ਬੈਕ ਕਰਕੇ ਦੇਖੋ, ਆਪਣਾ ਹੀ ਐਗਜ਼ਾਮਪਲ ਤੁਸੀਂ ਦਿੱਤਾ, ਗਰੋਨ ਅਪ ਦਾ ਐਗਜ਼ਾਮਪਲ ਦਿੱਤਾ ਵੀ ਉਹ ਸ਼ਾਇਦ ਉਹ ਕਿੰਨਾ ਕੁਛ ਉਹਦੇ ਮਨ ਵਿੱਚ ਚੱਲ ਰਿਹਾ ਆ, ਸ਼ਾਇਦ ਉਹ ਜੌਬ ਤੋਂ ਤੰਗ ਆ ਜਾਂ ਕੋਈ ਚੀਜ਼ ਨਹੀਂ ਮਿਲੀ ਜਾਂ ਉਹਦੀ ਕਾਰ ਖਰਾਬ ਹੋ ਗਈ ਜਾਂ ਕੁਛ, ਉਹ ਸਾਰਾ ਕੁਛ ਉਹ ਅੰਦਰ ਚੱਲ ਰਿਹਾ। ਤਾਂ ਆਪਾਂ ਨਾਲੇ ਤਾਂ ਹੈਗੇ ਆ ਬੜੇ ਆ, ਆਪਣਾ ਲਾਈਫ ਐਕਸਪੀਰੀਅੰਸ ਆ, ਆਪਣੇ ਕੋਲ ਜ਼ਿਆਦਾ ਪੇਸ਼ੈਂਸ ਆ, ਤੇ ਜਦੋਂ ਆਪਾਂ ਇਦਾਂ ਹੋ ਜਾਂਦੇ ਆ ਤਾਂ ਬੱਚਿਆਂ ਦੀ ਕੀ ਹਾਲਾਤ ਹੋਊਗੀ। ਸੋ ਆਪਾਂ ਨੂੰ ਇਹ ਬੱਚਿਆਂ ਦੀ ਹਾਲਾਤ ਜ਼ਰੂਰ ਸਮਝਣੀ ਪੈਣੀ ਆ। ਸਮਝਣੀ ਇਦਾਂ ਪੈਣੀ ਆ ਕਿ ਉਹ ਬੱਚੇ ਤਾਂ ਹਲੇ ਨਾਈਵ ਆ, ਬਹੁਤ ਭੋਲੇ ਆ, ਹਲੇ ਉਹਨਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੈਗਾ, ਇਸ ਕਰਕੇ ਬੱਚਿਆਂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਤਾਂ ਫਿਰ ਇੱਥੇ ਪੇਰੈਂਟਸ ਨੂੰ ਹੁਣ ਤੁਸੀਂ ਦੱਸੋ ਵੀ ਕਰਨਾ ਕੀ ਚਾਹੀਦਾ ਫਿਰ ਪੇਰੈਂਟਸ ਨੂੰ, ਹਾਊ ਟੂ ਡੂ ਅ ਗੁੱਡ ਪੈਰੈਂਟਿੰਗ। ਹਾਂਜੀ, ਪੈਰੈਂਟਿੰਗ ਦੇਖੋ, ਇੱਕ ਤਾਂ ਮੈਂ ਡੈਫੀਨੇਟਲੀ ਇਹ ਹਰ ਐਪੀਸੋਡ 'ਚ I want to highlight this, that every parent is trying and every parent is doing their best. Hanji. Right. Yes, what you little bit more knowledge, what can help you to negotiate better, to resolve things better way. Right. So to me, I go that you must fulfill your child's needs. Hanji. ਉਹ ਫਿਰ ਨੀਡਸ, ਜਦੋਂ ਨੀਡਸ ਆਉਂਦੀ ਆ, ਨੀਡਸ ਤੇ ਵੀ ਫਿਰ ਇੱਕ ਹੋਰ ਸਵਾਲ ਉੱਠ ਜਾਂਦਾ ਵੀ ਹਰ ਇੱਕ ਪੇਰੈਂਟਸ ਜਿੱਦਾਂ ਤੁਸੀਂ ਕਹਿੰਦੇ ਵੀ ਆਪਣੀ ਪੂਰੀ ਕੋਸ਼ਿਸ਼ ਕਰਦਾ, ਅਟਮੋਸਟ ਕੋਸ਼ਿਸ਼ ਕਰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਸਭ ਕੁਝ ਦੇ ਸਕੀਏ, ਬੱਚਿਆਂ ਦੀ ਹਰ ਜ਼ਰੂਰਤ ਪੂਰੀ ਕਰ ਸਕੀਏ। ਸੋ ਇਹ ਹੋਰ ਕਿਹੜੀਆਂ ਉਹਨਾਂ ਦੀਆਂ ਸਪੈਸ਼ਲ ਨੀਡਸ ਆ ਜਿਹੜੀਆਂ ਕਿ ਉਹਨਾਂ ਦੇ ਇਮੋਸ਼ਨਸ ਦੇ ਨਾਲ ਜੁੜੀਆਂ ਹੋਈਆਂ ਆ, ਤਾਂ ਇਹ ਤੇ ਥੋੜਾ ਤੁਸੀਂ ਦੱਸੋ ਵੀ ਉਹ ਐਕਸਟਰਾ ਨੀਡਸ ਕੀ ਆ। ਬਿਊਟੀਫੁਲ ਕੁਐਸਚਨ ਸਾਹਿਬ ਜੀ, ਮੈਂ ਉੱਥੇ ਹੀ ਆ ਰਹੀ ਹਾਂ ਕਿ ਯੈਸ, there are some basic needs. I think if we are sitting here and people who are watching us, their basic needs are met. Basic need as in terms of a roof over their head and food on table, the toys hege ne, pyar hega, sara kuch hega, theek hai, so those needs are met. I'm talking about today about other four C needs ne, ਜਿਹੜੀਆਂ ਕਿ ਬਹੁਤ research ਕੀਤੀਆਂ ਹੋਈਆਂ ਨੇ, and as I said, I apply all those techniques with my children as well. So 4C ne. So 4C ਕਿਹੜੀਆਂ ਨੇ? First is connection. Yeah, ਜੋ ਤਾਂ ਆਪਣਾ ਪ੍ਰੋਗਰਾਮ ਦਾ ਮੇਨ ਮਕਸਦ ਹੀ ਹੈ। ਹਾਂਜੀ, connection ਹੈ। Second ਹੈਗੀ curiosity। ਹਾਂਜੀ, ਮੈਂ ਉਹਨੂੰ ਐਕਸਪਲੇਨ ਕਰਦੀ ਹਾਂ। Third ਹੈਗਾ crash bang wallop, ਉਹ ਵੀ ਤੁਹਾਨੂੰ ਐਕਸਪਲੇਨ ਕਰਕੇ ਦੱਸਦੇ ਹਾਂ। ਤੇ ਚੌਥਾ ਹੈਗਾ ਕੰਟਰੋਲ। ਲੈਟਸ ਸੇ ਫਰਸਟ ਵਨ ਕਨੈਕਸ਼ਨ ਹੈ ਜਿਹੜਾ। ਕਨੈਕਸ਼ਨ ਤੁਸੀਂ ਆਪਣੇ ਚਾਈਲਡ ਨੂੰ ਇਹਦੇ 'ਚ ਆ ਜਾਂਦਾ ਲਵ, ਟਰਸਟ, ਸੇਫਟੀ, ਸਿਕਿਉਰਿਟੀ, ਤੇ ਜਿਹੜੀ ਉਹਦੀ ਕੀ ਡੀਪ ਨੀਡ ਹੈ ਬੱਚੇ ਦੀ। ਸੋ ਐਵਰੀ ਚਾਈਲਡ ਨੀਡਸ ਦਿਸ ਸੇਫਟੀ, ਸਿਕਿਉਰਿਟੀ, ਕਨੈਕਸ਼ਨ। ਬੱਚੇ ਨੂੰ ਤੁਸੀਂ ਜਿਹੜਾ ਫਿਜ਼ੀਕਲ ਹੱਗ ਦਿੰਦੇ ਹੋ, ਰਾਈਟ, ਉਹ ਤੋਂ ਲੈ ਕੇ ਬੱਚੇ ਨੂੰ ਤੁਸੀਂ ਜਿਹੜਾ ਹੱਥ ਫੜਦੇ ਹੋ ਜਾਂ ਫਿਰ ਉਹਦੇ ਸ਼ੋਲਡਰ ਤੇ ਰੱਖਦੇ ਹੋ ਹੱਥ, these are their basic needs. First, connection, like are you connecting through your heart, connecting through your conversation, connecting with the quality time you're spending, ਜਿੱਦਾਂ ਉਹਦੇ emotions ਤੇ feelings ਤੁਹਾਡੇ ਨਾਲ ਜੁੜੇ ਉਹਦੀ, yes ਤਾਂ ਹੀ work ਕਰਨਾ। and as I mentioned, loads of chemicals they get secreted in body. ਮੈਂ last time oxytocin ਦੀ ਗੱਲ ਦੱਸੀ ਸੀਗੀ, and that makes you feel like there is a sense of belongingness. ਠੀਕ ਹੈ, ਉਹਦੇ ਨਾਲ ਇੱਕ ਆਲ ਟੂਗੇਦਰ ਇੱਕ ਡਿਫਰੈਂਟ ਬਿਹੇਵੀਅਰ ਹੋ ਜਾਂਦਾ ਬੱਚੇ ਦਾ। ਜਦੋਂ ਬੱਚਾ ਥੋੜਾ ਡਿਸਕਨੈਕਟ ਫੀਲ ਕਰਦਾ ਨਾ, ਫੋਰ ਐਗਜ਼ਾਮਪਲ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਮਾਮੀ ਮੈਨੂੰ ਅੱਜ ਸਕੂਲ ਦੇ ਵਿੱਚ ਆ ਹੋਇਆ ਸੀ, ਜਸਟ ਅ ਮਿੰਟ ਈਮੇਲ, ਐਂਡ ਫਿਰ ਮਮ ਮੈਨੂੰ ਨਾ ਉਹ ਟੀਚਰ ਨੇ he said this or she said this, just a minute darling, just I'm finishing this email, I'm just finishing, and that 2 minutes or 3 minutes your child wanted to say something, wanted to share something, not that you didn't want to listen, but you want to finish that email as well because there was some deadline maybe for project or something. So ਉਹ ਜਿਹੜਾ ਕਨੈਕਸ਼ਨ ਹੈਗਾ ਉਹ ਤੁਸੀਂ ਅਵੇਅਰਨੈਸ ਲੈ ਕੇ ਆਉਣੀ ਹੈ ਕਿ ਜਦੋਂ your child is asking for attention, are you giving that attention or not? ਕਈ ਵਾਰੀ ਸਬਕੌਂਸ਼ੀਅਸਲੀ ਤੁਸੀਂ ਉਹਨੂੰ ਆਨਸਰ ਦੇਈ ਜਾਂਦੇ ਆ, ਪਰ ਤੁਹਾਡਾ ਪੂਰੇ ਕੌਂਸ਼ੀਅਸ ਤਾਂ ਤੁਹਾਡੇ ਆਪਣੇ ਕੰਮ ਤੇ ਆ, ਤੇ ਬੱਚੇ ਨੂੰ ਤੁਸੀਂ ਸਬਕੌਂਸ਼ੀਅਸਲੀ ਜਸਟ
ਕਹੀ ਜਾਂਦੇ ਆ ਵੀ ਠੀਕ ਆ ਠੀਕ ਆ, Yeah, ਪਰ this subject ਉਹਦੀ ਜੀ, ਪ੍ਰੋਪਰ ਪ੍ਰੋਬਲਮ ਸੁਣਦੇ ਵੀ ਨਹੀਂ ਹੈ ਨਾ। this is where misbehave comes. ਹਾਂ This is where children they learn, because when you are saying to something to your child and child is not listening, because ਤੁਸੀਂ ਕਿਤੇ ਉਹਦੇ ਰੋਲ ਮਾਡਲ ਬਣ ਗਏ, ਕਿਉਂਕਿ ਬਿਲਕੁਲ ਤੁਸੀਂ ਉਹਨੇ ਤੁਹਾਨੂੰ ਦੇਖਿਆ ਹੈ ਕਿ ਮੈਂ ਜਦੋਂ ਆਪਣੇ ਗੈਜਟ ਤੇ ਹੁੰਨਾ, if mom is talking to me, it's okay if I don't look at her or don't give her response, and make sure what you're doing they're copying you. ਹਾਂਜੀ, ਇੱਥੇ ਆਪਣੇ ਸਰੋਤਿਆਂ ਨੂੰ ਦੱਸਣਾ ਜ਼ਰੂਰੀ, ਬਹੁਤ ਜ਼ਰੂਰੀ ਆ ਕਿ ਆਪਾਂ ਜਦੋਂ ਬੱਚੇ ਨੂੰ ਇਦਾਂ ਗੱਲ ਕਰ ਦਿੰਦੇ ਆ, ਤੁਸੀਂ ਜ਼ਰੂਰ ਇਸ ਗੱਲ ਦਾ ਧਿਆਨ ਰੱਖੋ ਅੱਗੇ ਚੱਲ ਕੇ ਕਿ ਜਦੋਂ ਆਪਾਂ ਬੱਚੇ ਨੂੰ ਇਦਾਂ ਕਹਿ ਦਿੰਦੇ ਆ ਤਾਂ ਫਿਰ ਬੱਚਾ ਵੀ ਉਹ ਨਹੀਂ ਕਾਪੀ ਕਰਕੇ ਆਪਾਂ ਨੂੰ ਅਣਸੁਣਾ ਕਰ ਦਿੰਦਾ ਜੀ। ਐਬਸੋਲੂਟਲੀ। ਸੋ ਇਹ ਪਹਿਲਾਂ ਸੀਗਾ ਕਿ ਤੁਸੀਂ ਫਰਸਟ ਜਿਹੜਾ ਸੀ ਹੈ, ਜਿਹੜਾ ਪਹਿਲਾ ਬੱਚੇ ਦੀ C ਹੋ ਨੀਡ ਹੈ, ਗਿਆ। ਕਿ ਫਰਸਟ ਸੀ ਹੈ ਕਿ ਤੁਸੀਂ ਕਨੈਕਟ ਕਰ ਰਹੇ ਹੋ, ਹਾਂਜੀ, ਉਹਦੀ ਜਿਹੜੀ ਜ਼ਰੂਰਤ ਹੈ ਉਹ ਪੂਰੀ ਹੋ ਰਹੀ ਹੈ ਕਿ ਨਹੀਂ, ਫਰਸਟ ਕਨੈਕਟ ਐਂਡ ਸੈਕੰਡ ਇਜ਼ ਕਿਉਰਿਓਸਿਟੀ। ਬੱਚੇ born ਹੀ ਹੁੰਦੇ ਨੇ with inquisitiveness. They want to know things, right? If this is the glasses here or paper here, they want to pick it up. There's a socket, they want to check what is in the socket, right? So inquisitiveness ਹੈਗੀ ਹੈ। Inquisitiveness means they want to know more. Part of growing up ਵੀ ਆ ਨਾ। Yeah, of course they part want. of growing up is curiosity. ਜਦੋਂ ਕਿ ਜਿਸ ਬੱਚੇ ਦੇ ਵਿੱਚ ਕਿਉਰਿਓਸਿਟੀ ਨਹੀਂ ਹੁੰਦੀ, ਉਦੋਂ ਫਿਰ ਆਪਾਂ ਕਈ ਵਾਰ ਸੋਚਦੇ ਹਾਂ ਸ਼ਾਇਦ ਇਹਦੇ ਵਿੱਚ ਕੁਝ ਰੋਂਗ ਆ, ਆਪਾਂ ਡਾਕਟਰ ਦੇਖਣ ਜਾਂਦੇ ਹਾਂ। ਸੋ ਕਿਉਰਿਓਸਿਟੀ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। Definitely. So try to see, are you fulfilling his curiosity? Like take him out in the nature. ਕੀ ਕਰ ਸਕਦਾ ਪੇਰੈਂਟ, ਬਾਹਰ ਲੈ ਕੇ ਜਾਏ, ਨੇਚਰ 'ਚ ਲੈ ਕੇ ਜਾਏ ਉਹਨੂੰ, ਈਵਨ he or she is looking at the blade of a grass or leaves or trees or plants, ਜਾਂ ਕਿਸੇ ਬਰਡਸ ਦਾ ਨਾਮ ਪੁੱਛਦਾ, ਐਨੀਮਲ ਦਾ ਨਾਮ, ਉਹ ਇਨਕੁਇਜ਼ਿਟਿਵਨੈਸ ਹੈ ਜਿਹੜੀ ਉਹ ਉਹਦੀ ਸੈਟਿਸਫਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ, ਬਿਕੋਜ਼ ਜੇ ਤੁਸੀਂ ਨਹੀਂ ਕਰ ਰਹੇ ਫਿਰ ਉਹ ਕਿਸੇ ਰੋਂਗ ਵੇ ਨਾਲ ਕਰਦਾ ਹੈ। Right? So this is second part. And third part ਹੈਗਾ ਜਿਹੜਾ crash bang wallop. Why I say crash bang wallop? Children, they are wired in such a way, they need fun. ਉਹਨਾਂ ਦਾ ਜਿਹੜਾ fun ਹੈਗਾ, laughter ਹੈਗਾ, you know, when you say laugh like a child. Why? Because it's fun is very it's in their DNA. Yeah. So ਤੁਸੀਂ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਤੇ ਕਿੰਨਾ ਖਿਆਲ ਰੱਖਦੇ ਹੋ? Now I'm not saying that you are sending them to swimming, you are sending them to gymnastics, all those classes. We all parents, we try to put them in different classes, after school clubs, but I'm talking about they want to have a little pillow fight with you, right? They want to have something like where physical energy can be diluted. ਹਾਂਜੀ, ਮੈਂ ਇੱਕ ਮੈਨੂੰ ਯਾਦ ਆ ਗਿਆ, ਜਦੋਂ ਸਾਡੇ ਬੱਚੇ ਗਰੋ ਅਪ ਹੋ ਰਹੇ ਸੀ ਤਾਂ ਇਹਨਾਂ ਨੇ ਸਕੂਲਸ ਦੇ ਵਿੱਚ ਕਾਫੀ ਚੇਂਜਸ ਆਏ, ਜਿਹੜਾ ਉਹਨਾਂ ਨੂੰ ਕਹਿੰਦੇ ਲਰਨਿੰਗ ਥਰੂ ਪਲੇਇੰਗ। ਉਦੋਂ ਚੇਂਜਸ ਇਹ ਲਿਆਂਦੇ, ਪਹਿਲਾਂ ਨਹੀਂ ਸੀਗੇ। ਪਹਿਲਾਂ ਤਾਂ ਬਹੁਤ ਡਿਸਿਪਲਿਨਡ ਹੁੰਦੇ ਸੀ, ਇੰਨੇ ਡਿਸਿਪਲਿਨਡ ਹੁੰਦੇ ਸੀ ਵੀ ਚਾਈਲਡ ਨੂੰ ਇੱਦਾਂ ਬਿਠਾ ਦਿਓ, ਉਹਨੇ ਆਹ ਲਿਖਣਾ, ਆਹ ਕਰਨਾ, ਆਹ ਕਰਨਾ। ਫਿਰ ਇਹ ਥਿਓਰੀ ਚੇਂਜ ਹੋਈ ਕਿ ਇੱਦਾਂ ਬੱਚੇ ਲਰਨ ਨਹੀਂ ਕਰਦੇ ਜਿੰਨਾ ਬੱਚੇ ਪਲੇ ਦੇ ਥਰੂ ਲਰਨ ਕਰਦੇ। ਸੋ ਇਹਦਾ ਮਤਲਬ ਆ ਵੀ ਇਹ ਬੱਚੇ ਨੂੰ ਪਲੇ ਕਰਨਾ ਜ਼ਰੂਰੀ ਆ, ਮਾਂ ਪਿਓ ਨੂੰ ਬੱਚੇ ਦੇ ਨਾਲ ਪਲੇਫੁਲ ਹੋਣਾ ਜ਼ਰੂਰੀ ਆ। ਦਿਹਾੜੀ ਦੇ ਵਿੱਚ ਇੱਕ ਵਾਰ ਤਾਂ ਜ਼ਰੂਰ ਹੋ, ਬੇਸ਼ੱਕ ਪਿਲੋ ਫਾਈਟ ਲਓ, ਬੇਸ਼ੱਕ ਤੁਸੀਂ ਹਾਕੀ ਖੇਲੋ ਜਾਂ ਬਾਸਕਟਬਾਲ ਖੇਲੋ ਜਾਂ ਕੁਛ ਖੇਲੋ, ਕੁਛ ਵੀ ਕਰੋ ਬੱਚੇ ਦੇ ਨਾਲ ਤੁਸੀਂ ਇੱਦਾਂ ਇੰਟਰੈਕਟ ਖੇਲ ਦੇ ਥਰੂ ਕਰੋ। ਡੈਫੀਨੇਟਲੀ, ਬਿਲਕੁਲ ਜੀ। ਇੱਕ ਵਨ ਆਫ ਦ ਆਡੀਅנס ਇੱਕ ਕੁਐਸਚਨ ਸੀਗਾ, ਈਮੇਲ ਆਈ ਸੀ ਜਿਹੜੀ ਕਿ ਮੇਰੇ ਬੱਚੇ ਨੂੰ ਪਤਾ ਹੈ ਕਿ ਸ਼ਾਮ ਨੂੰ ਰੂਟੀਨ ਹੈਗਾ, ਬੈੱਡ ਟਾਈਮ ਇੰਨੇ ਵਜੇ ਹੈਗਾ, 7:30 ਹੈ, ਤੇ ਉਹ ਸੁਣਦੇ ਨਹੀਂ। ਮਤਲਬ ਉਹਨਾਂ ਨੂੰ ਬੈੱਡ ਟਾਈਮ ਤੱਕ ਲਿਜਾਣਾ ਉਹਨਾਂ ਨੂੰ ਬੜਾ ਔਖਾ ਹੁੰਦਾ, ਕਿਉਂਕਿ ਜੋ ਦੇ ਸਟਾਰਟ ਪਲੇਇੰਗ, ਦੇ ਸਟਾਰਟ ਮੈਸਿੰਗ ਅਰਾਊਂਡ, ਦੇ ਸਟਾਰਟ throwing cushions at each other, and it's very difficult for them to take from downstairs to upstairs even. So what we can do? ਹਾਂਜੀ, so that's ਇਹ ਵੀ ਬਹੁਤ ਵਧੀਆ ਕੁਐਸਚਨ ਆ। ਮੇਰੇ ਖਿਆਲ ਬਹੁਤ ਸਰੋਤਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਹਾਂਜੀ, ਤੇ ਉਹਦਾ ਸਿਰਫ ਇਹੀ ਹੈ ਕਿ ਤੁਸੀਂ ਇਹ ਦੇਖ ਰਹੇ ਹੋ ਕਿ ਉਹਨਾਂ ਦੀ ਜਿਹੜੀ ਨੀਡਸ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਜੇ ਬੱਚਾ ਬਹੁਤ ਜ਼ਿਆਦਾ ਫਿਜ਼ੀਕਲੀ ਐਕਟਿਵ ਹੈਗਾ ਬਿਫੋਰ ਬੈੱਡ ਟਾਈਮ, ਵਿਚ ਮੀਨਸ ਕਿ ਉਹਦਾ ਸਾਰਾ ਡੇ ਦੇ ਵਿੱਚ ਉਹ ਐਨਰਜੀ ਡਿਸਿਪੇਟ ਹੋਈ ਨਹੀਂ, ਹੀ ਡਿਡਨਟ ਗੈਟ ਦ ਓਪਰਚੁਨਿਟੀ ਟੂ ਡੂ ਦੈਟ। ਸੋ make sure that during daytime, maybe not just before bedtime, but maybe you plan ahead in such a way so that a child can go outdoors. Outdoors बहुत important है, no matter which country you are in. We always make excuses of weather, of course, but they say it's not the weather, it's your clothing which is wrong, right? So take a child out
and if not at least in the garden koi trampoline ya kuch arrange karo se jithe odi physical energy hai physical energy dissipate hoye because that's the need ਹਾਂਜੀ big need ਬਿਲਕੁਲ ਇਹ ਵੀ ਜਿੱਦਾਂ ਵੀ ਇਹ ਵੀ ਹੈਲਥ ਦੇ ਨਾਲ ਵੀ ਤੁਹਾਨੂੰ ਆਕਸੀਜਨ ਮਿਲਦੀ ਹੈ ਬਾਹਰ ਜਾਂਦੇ ਆ ਬੱਚੇ ਸਾਰਾ ਕੁਝ ਲਿੰਕਡ ਹੈ ਜੀ ਸਾਰਾ ਕੁਝ ਲਿੰਕਡ ਆ ਕਿ ਬ੍ਰੇਨ ਤੁਹਾਡਾ ਫਰੈਸ਼ ਹੁੰਦਾ ਆ ਬੱਚੇ ਨੂੰ ਤੁਹਾਡਾ ਹਾਰਟ ਰੇਟ ਇਨਕਰੀਜ਼ ਹੋਊਗਾ ਹਾਰਟ ਰੇਟ ਇਨਕਰੀਜ਼ ਬਲੱਡ ਸਰਕੂਲੇਸ਼ਨ ਹੋਊਗੀ ਬਲੱਡ ਸਰਕੂਲੇਸ਼ਨ ਹੋਊਗੀ ਤਾਂ ਤੁਹਾਨੂੰ ਆਕਸੀਜਨ ਮਿਲ ਰਹੀ ਹੈ ਜਿਹੜੀ ਐਕਸਚੇਂਜ ਹੋਊਗਾ ਐਂਡ ਇਟ ਵਿਲ ਐਡ ਟੂ ਯੂਰ ਵਿਗਰ ਇਜ਼ਨਟ ਇਟ ਸੋ ਹਾਂਜੀ ਇੱਥੇ ਆਪਾਂ ਵੀ ਆਪਣੇ ਜਿਹੜੇ ਪੈਰੈਂਟਸ ਹੈਗੇ ਉਹਨਾਂ ਨੂੰ ਦੱਸੀਏ ਵੀ ਪਲੀਜ਼ ਤੁਹਾਨੂੰ ਜ਼ਰੂਰ ਇੰਨੀ ਐਫਰਟ ਕਰਨੀ ਪੈਣੀ ਆ ਕਿ ਤੁਸੀਂ ਆਪਣੇ ਬੱਚੇ ਨੂੰ ਬਾਹਰ ਵੀ ਲੈ ਕੇ ਜਾਓ ਪਰ ਪ੍ਰੋਗਰਾਮ ਦੇ ਵਿੱਚ ਅਸੀਂ ਨਾਲ ਬੁਲੇਟ ਪੁਆਇੰਟਸ ਤੇ ਸਾਰੇ ਜਿਹੜੇ 4 C's ਦੇ ਕੁਐਸਚਨ ਆ ਉਹ ਵੀ ਅਸੀਂ ਰੱਖਾਂਗੇ ਬੁਲੇਟ ਪੁਆਇੰਟ ਦੇ ਵਿੱਚ ਤਾਂ ਬੁਲੇਟ ਪੁਆਇੰਟ ਦੇ ਵਿੱਚ ਤੁਸੀਂ ਜਾ ਕੇ ਸਾਡੇ ਪ੍ਰੋਗਰਾਮ ਤੇ ਦੇਖ ਸਕਦੇ ਆ ਤਾਂ ਫਿਰ ਤੁਸੀਂ ਈਮੇਲ ਵੀ ਕਰ ਸਕਦੇ ਆ ਬਲਜੀਤ ਨੂੰ ਜੇ ਤੁਹਾਨੂੰ ਕੋਈ ਕੁਐਸਚਨ ਜਾਣਨਾ ਚਾਹੁੰਦੇ ਆ ਤਾਂ ਇਹਦੇ ਵਿੱਚ ਤੁਸੀਂ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਵੀ ਤੁਸੀਂ ਕਨੈਕਟ ਕਰਨਾ ਹੋਵੇ ਤਾਂ ਤੁਸੀਂ ਇਹਨਾਂ ਦੇ ਈਮੇਲ ਦੇ ਥਰੂ ਜਾਂ ਵੈਬਸਾਈਟ ਦੇ ਥਰੂ ਕਰ ਸਕਦੇ ਆ ਤੇ ਚਲੋ ਹੁਣ ਅੱਗੇ ਫਿਰ ਚੌਥਾ ਜਿਹੜਾ ਸੀ ਹੈਗਾ ਜੀ ਉਹ ਹੈਗਾ ਕੰਟਰੋਲ ਹਰ ਬੱਚੇ ਦੀ ਇੱਕ ਅਗੇਨ ਇਨੇਟ ਡਿਜ਼ਾਇਰ ਹੁੰਦੀ ਹੈ ਟੂ ਹੈਵ ਅ ਲਿਟਲ ਕੰਟਰੋਲ ਟੂ ਹੈਵ ਆਟੋਨੋਮੀ ਰਾਈਟ which means ਕਿ ਉਹ ਆਪਣੇ ਆਪ ਕੁਝ ਕਰਨਾ ਚਾਹੁੰਦਾ ਹੈ ਰਾਈਟ he wants to do by themselves ਭਾਵੇਂ ਉਹਨਾਂ ਤੋਂ ਉਹ ਕੇਪੇਬਲ ਹੈਗੇ ਕਿ ਨਹੀਂ ਹੈਗੇ ਕਰਨ ਦੇ ਪਰ ਉਹ ਆਪ ਕਰਨਾ ਚਾਹੁੰਦੇ ਠੀਕ ਹੈ ਤੁਸੀਂ ਫਿਰ ਉਹਨਾਂ ਨੂੰ ਸਮਾਰਟਲੀ ਬਿਕੋਜ਼ ਜੇ 6 ਸਾਲ ਤੋਂ ਛੋਟਾ ਬੱਚਾ ਹੈ ਫਿਰ ਤੁਸੀਂ ਸਮਾਰਟਲੀ ਉਹਨਾਂ ਨੂੰ ਚੋਇਸਿਸ ਦਿਓ choices for example apne kuch episode de vich main pehla vi dassya siga ki if their child is very stubborn to wear certain clothes ki ohne jogger suit nahi te kuch koi dress pani hai for example kisi girl ne te tusi choices de do healthy choices do as a parent you are an adult you know what you want but you put a choice in front of children in such a way ki ਉਹਨਾਂ ਨੂੰ ਐ ਲੱਗੇ ਕਿ ਮੈਂ ਕੰਟਰੋਲ 'ਚ ਹਾਂ I am doing it ਬਿਲਕੁਲ ਇਹ ਤਾਂ ਇੱਕ ਪਾਰਟ ਆਫ ਗਰੋਇੰਗ ਵੀ ਆ ਜੇ ਆਪਾਂ ਆਪਣੇ ਬੱਚਿਆਂ ਨੂੰ ਆਪ ਕਰਨ ਦਵਾਂਗੇ ਤਾਂ ਹੀ ਸਿੱਖੂਗਾ ਹਾਂਜੀ ਐਕਚੁਅਲੀ ਮੈਂ ਤੁਹਾਨੂੰ ਇੱਕ ਆਪਣੀ ਐਗਜ਼ਾਮਪਲ ਦੇਵਾਂ ਵੀ ਮੈਨੂੰ ਲੱਗਦਾ ਹੁੰਦਾ ਸੀ ਬੱਚੇ ਮੈਸ ਬਹੁਤ ਪਾਉਂਦੇ ਜਦੋਂ ਉਹ ਆਪ ਚੀਜ਼ਾਂ ਕਰਦੇ ਆ ਵੀ ਜੇ ਉਹ ਕੁਕਿੰਗ ਫॉर ਇੰਸਟੈਂਸ ਮੇਰੇ ਗ੍ਰੈਂਡ ਚਿਲਡਰਨ ਕੁਕਿੰਗ ਕਰਦੇ ਆ ਮੈਂ ਉਹਨੂੰ ਕਹਿੰਦੀ ਸੀ ਇਹ ਤਾਂ ਮੈਸ ਬਹੁਤ ਪਾਉਂਦੇ ਆ ਤੇ ਫਿਰ ਉਹ ਸਾਡੀ ਨੂੰ ਕਹਿੰਦੀ ਵੀ ਮਾਮਾ ਜੇ ਇਹ ਆਪ ਨਾ ਕਰੋਗੇ ਤਾਂ ਸਿੱਖੂਗੇ ਨਹੀਂ ਜਿੰਨਾ ਇਹ ਜ਼ਿਆਦਾ ਆਪ ਕਰੋਗੇ ਉਨਾ ਜ਼ਿਆਦਾ ਸਿੱਖੂਗੇ ਉਨਾ ਜ਼ਿਆਦਾ ਇਹਨਾਂ ਦੇ ਵਿੱਚ ਕੌਨਫੀਡੈਂਸ ਆਊਗਾ ਵਿੱਚ ਦੇਖ ਲਓ ਤੁਹਾਡੀ ਸਾਇੰਸ ਵੀ ਇਹੀ ਕਹਿੰਦੀ ਵੀ 4C ਦਾ ਵੀ ਮਤਲਬ ਇਹੀ ਹੈ ਕਿ ਉਹਨਾਂ ਨੂੰ ਆਪ ਕਰਨ ਦਿਓ ਇਹ ਇੱਕ ਲਰਨਿੰਗ ਪ੍ਰੋਸੈਸ ਵੀ ਆ 100% so these this way especially with the control they learn responsibility ਬੱਚਾ ਉਦੋਂ ਹੀ ਸਮਝਦਾ ਹੈ ਜਦੋਂ ਥੋੜਾ ਜਿਹਾ ਉਹਨੂੰ ਕੰਟਰੋਲ ਦੇ ਦਿਓ ਕੰਟਰੋਲ ਤੁਸੀਂ obviously ਇੱਕ ਸੇਫ এনवायरमेंट ਪ੍ਰੋਵਾਈਡ ਕਰ ਰਹੇ ਹੋ ਤੁਸੀਂ ਐ ਨਹੀਂ ਹੈਗਾ ਕਿ ਤੁਸੀਂ ਆਪਣੇ 14 ਇਅਰਸ 올ਡ ਨੂੰ ਕਾਰ ਦੀ ਚਾਬੀ ਦੇ ਦਿੱਤੀ ਕਿ ਤੁਸੀਂ ਓਕੇ ਆਹ ਵਾਲੀ ਕਾਰ ਚਲਾਣੀ ਕਿਆ ਕਾਰ ਚਲਾਣੀ we can't do that obviously we'll do within limits and we'll try to give options so that they can make choices ਆਪਾਂ ਕੁਝ ਹੋਰ ਅੱਗੇ ਟੌਪਿਕਸ ਤੇ ਵੀ ਗੱਲ ਕਰਾਂਗੇ ਜਦੋਂ ਕਨਸੀਕੁਐਂਸ ਦਾ ਕੋਈ ਕੁਐਸਚਨਸ ਆਏ ਨੇ ਉਹ ਚ ਵੀ I'll explain you ਕਿ ਕਿਵੇਂ ਚੋਇਸਸ ਜਦੋਂ ਤੁਸੀਂ ਦਿੰਦੇ ਹੋ ਤੇ ਜਿਹੜਾ ਬਿਹੇਵੀਅਰ ਹੈ ਉਹਦੇ ਵਿੱਚ ਜ਼ਿਆਦਾ ਇੰਪਰੂਵਮੈਂਟਸ ਹੁੰਦੀਆਂ ਨੇ ਹਾਂਜੀ ਹਾਂ ਤੇ ਹਾਂਜੀ ਕਨਸੈਪਟ ਇਹਦੇ ਵਿੱਚ ਕੰਟਰੋਲ ਦੇ ਵਿੱਚ ਐਕਚੁਅਲੀ ਕੰਟਰੋਲ ਦੋ ਤਰ੍ਹਾਂ ਦਾ ਵੀ ਆ ਇੱਕ ਤਾਂ ਪੈਰੈਂਟ ਵੀ ਬਹੁਤ ਕੰਟਰੋਲਿੰਗ ਹੁੰਦੇ ਆ ਜਿਹੜੇ ਪੈਰੈਂਟ ਬਹੁਤ ਕੰਟਰੋਲਿੰਗ ਹੁੰਦੇ ਆ ਉੱਥੇ ਵੀ ਮੇਰੇ ਖਿਆਲ ਵਿਚਾਰੇ ਬੱਚਿਆਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਜਿੱਥੇ ਪੇਰੈਂਟਸ ਸੋ ਤੁਸੀਂ ਇੱਥੇ ਪੇਰੈਂਟਸ ਜਦੋਂ ਜ਼ਿਆਦਾ ਪੇਰੈਂਟਸ ਕੰਟਰੋਲਿੰਗ ਹੁੰਦੇ ਉੱਥੇ ਵੀ ਥੋੜ੍ਹੀ ਜਿਹੀ ਇਲੈਬੋਰੇਟ ਕਰੋ ਵੀ ਪੇਰੈਂਟਸ ਨੂੰ ਜ਼ਿਆਦਾ ਕੰਟਰੋਲਿੰਗ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਠੀਕ ਹੈ ਜੀ ਇਹ ਤਾਂ ਬਹੁਤ ਹੀ ਵਾਸਟ ਟੌਪਿਕ ਹੈ very vast topic we will cover it in next episode for sure but controlling behavior always comes from some fear ਕੋਈ ਫਿਕਰ ਹੁੰਦਾ ਕੋਈ ਡਰ ਹੁੰਦਾ ਕੋਈ ਵਰੀ ਹੁੰਦੀ ਹੈ ਰਾਈਟ are you worried about ਕਿ ਤੁਹਾਡਾ ਬੱਚਾ ਫੋਰ ਐਗਜ਼ਾਮਪਲ ਕੰਟਰੋਲ ਦਾ ਤੁਹਾਨੂੰ ਕੋਈ ਐਗਜ਼ਾਮਪਲ ਦਿੰਦੇ ਹਾਂ ਜਦੋਂ ਤੁਸੀਂ ਮਾਰਨਿੰਗ 'ਚ ਜਾ ਰਹੇ ਹੋ ਤੁਸੀਂ ਐਂਡ ਯੂ ਥਿੰਕ ਯੂ ਨੋ ਵਾਟ ਮਾਈ ਚਾਈਲਡ ਇਜ਼ ਟਰਾਈਂਗ ਟੂ ਡੂ ਹਿਜ਼ ਲੇਸਿਸ ਲੇਟ ਹੋ ਜਾਊਗਾ ਮੈਂ ਹੀ ਕਰ ਦਿੰਦੀ ਹਾਂ ਫਟਾਫਟ ਰਾਈਟ and you have done that what you have done you have robbed the opportunity from your child to learn something one and second you don't realize but ਤੁਹਾਨੂੰ ਇੱਕ ਹੈਬਿਟ ਹੁੰਦੀ ਹੈ ਕਿ ਵੀ ਮੈਂ ਕੰਟਰੋਲ 'ਚ ਰੱਖਾਂ ਸਾਰਾ ਕੁਝ
ਰਾਈਟ, ਪਰ ਤੁਸੀਂ ਜੇ ਕੋਈ ਹੋਰ ਪੁੱਛੂਗਾ ਤਾਂ ਤੁਸੀਂ ਸ਼ਾਇਦ ਜਸਟੀਫਾਈ ਕਰੋਗੇ ਕਿ ਨੋ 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 ਬਿਕੋਜ਼ ਆਈ ਨੀਡ ਟੂ ਰੀਚ at this and this time at this place, so it's better me I do it instead of ਮੈਂ ਆਪਣੇ ਉਹਨੂੰ ਕਹਾਂ ਕਿ ਉਹਦੀ ਵੇਟ ਕਰਾਂ ਕਿ ਉਹ ਕਰੂਗਾ। ਐਕਚੁਅਲੀ ਫੈਮਿਲੀ ਦੇ ਵਿੱਚ ਟਾਈਮ ਤੇ ਮੈਂ ਥੋੜਾ ਜਿਹਾ ਕਰਾਂ, ਇਹ ਜਿਹੜਾ ਟਾਈਮਿੰਗ ਬਹੁਤ ਇੰਪੋਰਟੈਂਟ ਆ ਹਨਾ। ਜਿੱਦਾਂ ਆਪਣਾ ਨੈਕਸਟ ਕੁਐਸਚਨ ਵੀ ਮੈਂ ਤੁਹਾਨੂੰ ਇਹੀ ਟਾਈਮ ਤੇ ਪੁੱਛਣਾ ਸੀਗਾ ਵੀ ਟਾਈਮ ਵੀ ਜਿੱਦਾਂ ਅੱਜ ਕੱਲ੍ਹ ਦੇ ਪੇਰੈਂਟਸ ਆਪ ਵੀ ਕੰਮ ਕਰਦੇ ਆ, ਉਹਨਾਂ ਕੋਲ ਟਾਈਮ ਦੀ ਵੀ ਬਹੁਤ ਪਾਬੰਦੀ ਆ। ਅਸੀਂ ਵੀ ਪਾਸਟ ਵਿੱਚ ਕੀਤਾ, ਆਪਣਾ ਵੀ ਐਕਸਪੀਰੀਅੰਸ ਹੈਗਾ ਵੀ ਬੱਚੇ ਨੂੰ ਓਪਰਚੁਨਿਟੀ ਦਿੱਤੀ ਨਹੀਂ, ਆਪ ਹੀ ਦਬਦਬਾ ਉਹਦੇ ਲਈ ਕਰ ਦਿੱਤਾ ਤਾਂ ਕਿ ਟਾਈਮ ਦੀ ਸੇਵਿੰਗ ਹੋ ਜਾਵੇ, ਤਾਂ ਕਿ ਅਸੀਂ ਵੀ ਟਾਈਮ ਤੇ ਕੰਮ ਤੇ ਜਾਣਾ, ਉਹਨਾਂ ਨੇ ਬੱਚਿਆਂ ਨੇ ਟਾਈਮ ਤੇ ਸਕੂਲੇ ਪਹੁੰਚਣਾ। ਤੇ ਹੁਣ ਇੱਥੇ ਟਾਈਮ ਦੀ ਗੱਲ ਮੁੜ ਕੇ ਬੈੱਡ ਟਾਈਮ ਦੀ ਵੀ ਆ ਜਾਂਦੀ ਹੈ। ਹੁਣ ਮੈਂ ਇਹਨੂੰ ਉਹ ਤਾਂ ਬਹੁਤ ਵਾਸਟ, ਜਿੱਦਾਂ ਤੁਸੀਂ ਕਿਹਾ ਬਹੁਤ ਵਾਸਟ ਇਹ ਪ੍ਰੋਗਰਾਮ ਆ, ਪਰ ਜਦੋਂ ਤੁਹਾਡਾ ਬੱਚਾ ਬੈੱਡ ਤੇ ਟਾਈਮ ਤੇ ਨਹੀਂ ਜਾਂਦਾ ਤੇ ਤੁਸੀਂ ਉਦੋਂ ਕੀ ਕਰ ਸਕਦੇ ਆ? ਕਿਉਂਕਿ ਆਪਣਾ ਇਹ ਕੁਐਸਚਨ ਸੀਗਾ, ਇਹ ਵੀ ਸਾਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਜਦੋਂ what can we do about a child not ready for bed and just kicking about, kicking around? Yes, I think this is ideal question, especially just fitting in this with opposite, this. What you can do, again, go for all 4 C's. ਜਿਹੜਾ 4 C's ਹੈ ਤੁਸੀਂ ਆਪਣੇ ਬਿਲਕੁਲ it's part of your home routine now, it's part of my home routine ਕਿ ਤੁਸੀਂ connection, curiosity, crash bang wall up control, ਇਹ 4 ਜਿਹੜੇ C's ਨੇ, ਇਹ ਚਾਰੋਂ C's ਦੇ ਵਿੱਚ ਤੁਸੀਂ ਕੀ ਨਹੀਂ ਫੁਲਫਿਲ ਕਰ ਪਾ ਰਹੇ, ਐਂਡ ਬੀ ਵੈਰੀ ਓਨੈਸਟ, ਬਰੂਟਲੀ ਓਨੈਸਟ ਵਿਦ yourself ਕਿ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਕੀ ਕਨੈਕਟ ਨਹੀਂ ਕਰ ਪਾ ਰਹੇ, ਬੱਚੇ ਨੂੰ ਟਾਈਮ ਨਹੀਂ ਦੇ ਰਹੇ ਹੋ। ਹੁਣ ਤੁਸੀਂ ਸੋਚੋਗੇ ਕਿ ਇਟ ਹੈਜ਼ ਨਥਿੰਗ ਟੂ ਡੂ ਵਿਦ ਬੈਡ ਟਾਈਮ, ਬਟ ਐਕਚੁਅਲੀ ਇਟ ਹੈਜ਼ ਰੀਲੀ has a lot with bedtime especially। ਬੱਚੇ ਦੀ ਜਿਹੜੀ sleep ਹੈ it depends ਕਿ ਤੁਸੀਂ ਜਿਹੜੇ 4 C's ਨੇ ਉਹ ਕੀਤੇ ਹੋਏ ਕਿ ਨਹੀਂ ਕੀਤੇ ਹੋਏ, ਰਾਈਟ। ਸੋ ਤੁਸੀਂ connection, did you give quality time? ਹਾਂਜੀ। Second, have you ਉਹਦੀ ਇਨਕੁਇਜ਼ਿਟਿਵਨੈਸ ਹੈ ਉਹ ਕਿਸੇ ਨਾ ਕਿਸੇ ਫਾਰਮ ਦੇ ਵਿੱਚ whether in the knowledge ਸਕੂਲ ਦੇ ਵਿੱਚ ਉਹ ਹੋ ਰਹੀ ਹੈ, ਫੁਲਫਿਲ ਹੋ ਰਹੀ ਹੈ, ਤੁਸੀਂ ਕੀਤੀ ਹੈ ਕਿ ਨਹੀਂ ਕੀਤੀ ਹੈ। ਥਰਡ, ਤੁਸੀਂ ਥੋੜਾ ਫਿਜ਼ੀਕਲੀ ਉਹਨੂੰ ਉਹ ਐਗਜ਼ੌਸਟ ਕੀਤਾ ਹੈ ਕਿ ਨਹੀਂ, ਥੱਕਿਆ ਕਿ ਨਹੀਂ ਬੱਚਾ, ਐਂਡ ਆਫ ਕੋਰਸ ਫਿਰ ਤੁਸੀਂ ਸੌਣ ਲੱਗੇ ਓਕੇ ਤੁਸੀਂ ਬਰਸ਼ ਦਾ ਟਾਈਮ ਹੋ ਗਿਆ, ਸਾਰਾ ਕੁਝ ਐਡਵਾਂਸਡ ਪਲਾਨ ਕਰੋ ਸੋ ਦੈਟ ਉਹਨੂੰ ਪਹਿਲਾਂ ਹੀ ਦੱਸ ਦਿਓ ਕਿ 7 o'clock ਆਪਾਂ ਉੱਪਰ ਜਾਣਾ ਹੈ। ਫਿਰ ਉਹਨੂੰ ਆਪਸ਼ਨ ਦਿਓ ਕਿ ਤੁਸੀਂ ਓਕੇ ਬਰਸ਼ ਕਰਨਾ ਹੈ ਤੋਂ ਪਹਿਲਾਂ ਤੁਸੀਂ ਰੈਡ ਬਰਸ਼ ਕਰਨਾ ਹੈ ਕਿ ਬਲੂ ਕਰਨਾ ਹੈ, ਗਿਵਿੰਗ them little options। ਤੁਸੀਂ you are covering all 3 C's and 4 C's, when you cover all 4 C's definitely ਤੁਹਾਡਾ ਬੱਚਾ ਕੋਈ ਵੀ behavior problem ਹੈ ਇਹ 4 C's ਤੇ ਹੀ ਕਿਤੇ ਨਾ ਕਿਤੇ ਫਸੀ ਹੋਈ ਹੈ, and if you really dig deeper into it you will figure out and you can resolve it। ਬਿਕੋਜ਼ ਜਿੱਦਾਂ ਜਿੱਦਾਂ ਹੈਗੇ ਤਾਂ ਕਹਿਣ ਨੂੰ ਤਾਂ ਆਪਾਂ ਛੋਟੇ ਜਿਹੇ ਟਾਈਮ 'ਚ ਕਹਿ ਦਿੱਤਾ 4 C's ਆ, ਪਰ ਜੇ ਤੁਸੀਂ ਕੱਲੀ ਸੀ ਨੂੰ ਲਓਗੇ ਉਹਨੂੰ ਇੰਪਲੀਮੈਂਟ ਕਰੋਗੇ ਆਪਣੇ ਬੱਚੇ ਦੀ ਲਾਈਫ ਦੇ ਵਿੱਚ ਤਾਂ ਤੁਹਾਨੂੰ ਆਪਣੇ ਆਪ ਨੂੰ ਵੀ ਬਹੁਤ ਕੁਛ ਉਹਦੇ ਵਿੱਚੋਂ ਹੀ ਲੱਭੀ ਜਾਊਗਾ ਕਿ ਬੱਚੇ ਨਾਲ ਆਪਾਂ ਨੈਕਸਟ ਕਿੱਦਾਂ ਬਿਹੇਵੀਅਰ ਕਰਨਾ, ਉਦੋਂ ਨੈਕਸਟ ਕਿੱਦਾਂ ਬਿਹੇਵੀਅਰ ਕਰਨਾ, ਉਦੋਂ ਨੈਕਸਟ ਜਿਹੜੀ ਲਾਸਟ ਸੀ ਆ ਉਹਦੇ ਵਿੱਚ ਤੁਸੀਂ ਆਪਣੇ ਬੱਚੇ ਨੂੰ ਕੰਟਰੋਲ ਦੇਵੋ, ਚਲੋ ਤੁਸੀਂ ਜਾਓ ਬਰਸ਼ ਕਰੋ, ਆਪਣਾ ਪਜਾਮਾਸ ਪਾਓ, ਕਿਉਂਕਿ ਆਪਣੇ ਕੋ ਆਪ ਕੰਟਰੋਲਿੰਗ ਦੇ ਨਾਲ ਟਾਈਮਿੰਗ ਦੇ ਨਾਲ ਉਹ ਕਰ ਸਕੇ। smartly we can handle and thank you for asking me this question Sarabjit ji। I really hope ki parents ਨੂੰ help ਮਿਲੀ ਹੋਣੀ ਹੈ, and in our coming segment we'll be talking about more questions, we'll be taking more questions and you're more than welcome to ask your queries। ਹਾਂਜੀ, ਹੁਣ ਸਾਡੇ ਸੁਣਨ ਵਾਲਿਆਂ ਨੂੰ ਇਹੀ ਆ ਕਿ ਤੁਸੀਂ ਸਾਡਾ ਪ੍ਰੋਗਰਾਮ ਜ਼ਰੂਰ ਦੇਖਿਓ ਤੇ ਉੱਥੇ ਤੁਹਾਡੇ ਸਾਰੇ ਕੁਐਸਚਨ ਦੇ ਆਨਸਰ ਮਿਲ ਜੂਗੇ, ਤਾਂ ਤੁਸੀਂ 4 C ਨੂੰ ਜ਼ਰੂਰ ਫੋਲੋ ਕਰਿਓ। ਤੇ ਬਾਕੀ ਜੇ ਤੁਸੀਂ ਇਹਦੇ ਡੈਪਥ ਵਿੱਚ ਜਾਣਾ ਤਾਂ ਤੁਸੀਂ ਬਲਜੀਤ ਜੀ ਦੇ ਨਾਲ ਉਹਨਾਂ ਦੀ ਈਮੇਲ ਤੇ ਕੰਟੈਕਟ ਕਰਿਓ। ਤੇ ਅੱਜ ਦਾ ਸਾਡਾ ਸਮਾਂ ਵੀ ਹੋ ਗਿਆ ਤੇ ਅਸੀਂ ਇੱਥੇ ਹੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ, ਤਾਂ ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਇਦੋਂ ਅਗਲਾ ਐਪੀਸੋਡ ਇਦੋਂ ਵੀ ਇੰਟਰਸਟਿਡ ਹੋਊਗਾ, ਉਤੋਂ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਤੁਸੀਂ ਦੇਖਣਾ ਨਾ ਭੁੱਲਣਾ। ਤੇ ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।